गुड मॉर्निंग बेटा। बेटा आज असी लेख करांगे भिश्चाचार की समस्या। ये असी लेख कल स्टार्ट किया है, ठीक है। भिश्चाचार का मीनिंग कल करवाया सी, भ्रिष्टाचारी किस्सा फैलदी है, हर पासे भ्रिष्टाचार है। पर कल स्टार्ट किया है, अज हम आप कंप्लीट करांगे। उस तो बाद असी मुहावरे करांगे, ठीक है। एक बार कल वाला फिर तो रिवाइज कर लेने हैं। यस बेटा, हाँ धैर्य एक बार बेटा। हाँ यस जी, मैम। पॉइंट बोल दे मैम बेटा सारे। भ्रिष्टाचार दा मैम एक भूमिका पहला कोटेशन भूमिका बोल दे निभाई बेटा, थी। धैर्य मैम कोटेशन। मैं वधी है सरकारा तो बेमाना तो कपले कारा तो दे ना इत्थे कोई सच दा पक्ष लैंदा है इत्थे ता झूठ दा मूल पैंदा है। जे गल करिए सच्चाई दी ता कोई भ्रिष्टाचारी गल दब लैंदा है। हाँ वेरी गुड। मैम फिर भूमिका लिखाई थी और फिर भ्रिष्टाचार दा अर्थ है साडा अचानक भ्रिष्ट हो आचरण भ्रिष्ट हो जाना। ते फिर मैम हर पासे भ्रिष्टाचार। मैम दुनिया के हर खेतर में भ्रिष्टाचार का बोलबाला है। कानून का माड़ा हाल, कानून के खेतर में भ्रिष्टाचार का बहुत ही बोलबाला है। कानून कर्मचारी भ्रिष्ट हो गए हैं ते वकील ते पुलिस आदि ते पैसे दे लालच में झूठे ते नकली सबूत पेश करते हैं ते गवाह भी पेश करते हैं ते कई गरीब लोगों को कई अदालतों तक जाना पैंदा है जिस कारण उनका समय ते पैसा बर्बाद होता है। राजनीतिक खेतर विच लोकी अपने जेबां भरन लई आउंदे हन। वोटां दे कुछ दिन पहला वो गरीब लोगों नूं मिलन जांदे हन ते वोट मंगदे हन ते जदों उन्हां दी वोटां पूरी हो जांदियां ते वो जीत जांदे हन तां वो उसदे बाद अपनी शक्ल तक नहीं दिखाउंदे। वो गरीब लोग सड़कां ते आदि चीजां ओदां दी ओदीं पई रह जांदियां हन। विद्या खेतर विच भी बहुत भ्रिष्टाचारी हो गई है। अजकल वड्डे वड्डे कॉलेजां ते स्कूलां विच उन्हां ही बच्चों का दाखला होंदा है जिहड़ियां दो डोनेशन ते फीस मिल सके। इस दे हाँ नाल जिहड़े चंगे विद्यार्थी हन उन्हां दे वो ठीक तरह पढ़ नहीं पाउंदे। चलो गुड, वेरी गुड। नेक्स्ट पॉइंट है, नेक्स्ट पॉइंट करांगे जब आप डॉक्टरी खेतर दे विच या मेडिकल खेतर दे विच। डॉक्टरी खेतर विच या मेडिकल खेतर दे विच भ्रिष्टाचार। ओके नेक्स्ट है डॉक्टरी खेतर दे भ्रिष्टाचार, ठीक है। डॉक्टर जिन्हों असी रब का रूप समझते हाँ, रब का दूसरा नाम कहा जाता है। एक बीमार व्यक्ति मरदा हुआ व्यक्ति डॉक्टर को यही उम्मीद लेके जाता है कि वो उसकी जान बचा लेगा। पर अजकल जो डॉक्टर हैं वो काफी हद तक भ्रिष्टाचारी लालची हो चुके हैं। वो सिर्फ पैसा कमाने की सोचते हैं। सरकारी हॉस्पिटलों के विच काफी बार देखा है कि सरकारी हस्पतालों के जो डॉक्टर है वो बैठे ही नहीं होंगे, जिस करके बेचारे गरीब लोग है इलाज तो वांझे रह जाते हैं। उन्होंने अपने क्लीनिक बनाए होंगे हैं, ठीक है, प्राइवेट क्लीनिक, निजी क्लीनिक बनाए होंगे हैं ताकि वो ज्यादा तो ज्यादा पैसा कमा सकन। एक पासे सरकार को भी तनखा ले लैन इन्नी, दूसरे पासे प्राइवेट अपना हॉस्पिटल चलाते हैं। जिहड़ियां दवाइयां गरीब लोगों लई सरकार भेजदी है वो दवाइयां गरीब लोगों तक पहुंचदी नहीं। दूसरा, जे कोई व्यक्ति दुर्घटना का शिकार होया है तो सब तो पहले उहदा इलाज शुरू नहीं किया जाता जब तक उहदे रिश्तेदार फी पैसे जमा नहीं कराते काउंटर ते हॉस्पिटल दे विच, तद तक उस व्यक्ति का इलाज नहीं शुरू होंदा। इस तो इलावा अजकल डॉक्टरों की फीस ही बहुत ज़्यादा है, दवाइयां दे पैसे बहुत ज्यादा लेंदे हन, जिस करके कई व्यक्ति बिना इलाज तो इस दुनिया तो चले जाते हैं। ये सब किस करके हो रहा है? भ्रिष्टाचार करके, लोगों का लालची होना। समझ लगी? रिपीट कौन करेगा बेटा पॉइंट? डॉक्टरी खेतर दे विच। हाँ जी बेटा, डॉक्टरी खेतर दे विच। यस अक्षय बेटा। हाँ जी यस मैम। मैम अजकल डॉक्टरी खेतर विच भी भ्रिष्टाचार की मार पै रही है। सरकारी हस्पतालों विच सरकारी डॉक्टर अपनी जगह ते नहीं बैठते जिस आवाज। करके क्योंकि वो अपने वखरे क्लिनिक खोल लेंदे हैं जिस करके वो अपनी तनख्वाह सरकार कोलों लै के ते नाले अपने क्लिनिक तो भी पैसे कमा आवाज। लेंदे हैं। हाँ ते वेरी नाल गुड। ही अजकल कोई भी मरीज जिन्नी मर्जी पीड़ा च होवे
ਉਹ ਹਸਪਤਾਲ ਵਿੱਚ ਉਨੀ ਦੇਰ ਉਹਦਾ ਇਲਾਜ ਨਹੀਂ ਕਰਦੇ ਜਿੰਨੀ ਦੇਰ ਉਹਦੇ ਰਿਸ਼ਤੇਦਾਰ ਉੱਥੇ ਕਾਊਂਟਰ ਤੇ ਫੀਸ ਜਾਂ ਉਹਦੇ ਪੈਸੇ ਨਾ ਜਮ੍ਹਾਂ ਕਰਵਾਉਣ, ਜਿਸ ਕਰਕੇ ਕਈ ਵਾਰੀ ਲੋਕਾਂ ਦੀ ਜਾਨ ਵੀ ਚਲੀ ਜਾਂਦੀ ਹੈ। ਤੇ ਸਰਕਾਰ ਦੇ ਵੱਲੋਂ ਗਰੀਬਾਂ ਨੂੰ ਜਿਹੜੀਆਂ ਸੁਵਿਧਾਵਾਂ ਜਾਂ ਦਵਾਈਆਂ ਦਿੱਤੀਆਂ ਜਾਂਦੀਆਂ ਹਨ ਉਹ ਉਹਨਾਂ ਤੱਕ ਪਹੁੰਚਦੀਆਂ ਹੀ ਨਹੀਂ, ਵਿੱਚੋਂ ਡਾਕਟਰ ਉਹਦੇ ਵਿੱਚੋਂ ਵੇਚ ਕੇ ਪੈਸੇ ਕਮਾ ਲੈਂਦੇ ਹਨ। ਸ਼ਾਬਾਸ਼, ਵੈਰੀ ਗੁੱਡ ਲਕਸ਼ਯ ਜੈਰ, ਗੁੱਡ ਬੇਟਾ, ਬੇਟਾ ਨਾਲ ਨਾਲ ਨੋਟ ਕਰਦਾ ਬੇਟਾ, ਵੈਰੀ ਗੁੱਡ ਹੈ ਰੇ ਲਕਸ਼ਯ। ਯੈਸ ਧਿਆਨ ਬੇਟਾ। ਯੈਸ ਮੈਮ। ਹਾਂਜੀ, ਡਾਕਟਰ ਜਨਰਲ ਨੂੰ ਰੱਬ ਦਾ ਦੂਸਰਾ ਰੂਪ ਦੱਸਿਆ ਜਾਂਦਾ ਹੈ, ਉਹ ਵੀ ਭ੍ਰਿਸ਼ਟ ਹੋ ਚੁੱਕੇ ਹਨ। ਜਦੋਂ ਵੀ ਕੋਈ ਬੰਦਾ ਦੁਰਘਟਨਾ ਦਾ ਸ਼ਿਕਾਰ ਹੁੰਦਾ ਹੈ ਤਾਂ ਉਸਦੇ ਇਲਾਜ ਤੋਂ ਪਹਿਲਾਂ ਤਾਂ ਵੱਡੀ ਵੱਡੀ ਫੀਸ ਮੰਗੀ ਜਾਂਦੀ ਹੈ, ਜੇ ਫੀਸ ਨਾ ਦੇਵੇ ਤਾਂ ਇਲਾਜ ਹੀ ਨਹੀਂ ਕਰਦੇ ਹਨ। ਤੇ ਇਸ ਤੋਂ ਕਈ ਲੋਕ ਤਾਂ ਮਾਰੇ ਵੀ ਜਾਂਦੇ ਹਨ। ਗਰੀਬ ਲੋਕਾਂ ਤੋਂ ਤਾਂ ਹਸਪਤਾਲਾਂ ਵਿੱਚ ਵੜਨ ਹੀ ਨਹੀਂ ਦਿਆ ਜਾਂਦਾ। ਤੇ ਇਸ ਤੋਂ ਇਲਾਵਾ ਜਿਹੜੇ ਸਰਕਾਰੀ ਡਾਕਟਰ ਹੁੰਦੇ ਹਨ ਉਹਨਾਂ ਉਹ ਆਪਣੀ ਆਪਣੇ ਸਰਕਾਰੀ ਕਲੀਨਿਕ ਤੇ ਨਹੀਂ ਬੈਠਦੇ ਤੇ ਆਪਣੇ ਪ੍ਰਾਈਵੇਟ ਕਲੀਨਿਕ ਖੋਲਦੇ ਹਨ। ਉਹ ਸਰਕਾਰ ਤੋਂ ਤਾਂ ਵੱਡੀਆਂ ਵੱਡੀਆਂ ਸੈਲਰੀ ਲੈਂਦੇ ਹੀ ਹਨ ਤੇ ਆਪਣੇ ਖੁਦ ਦੀ ਵੀ ਕਮਾਈ ਕਰਦੇ ਹਨ, ਤੇ ਇਸ ਦੇ ਨਾਲ ਗਰੀਬਾਂ ਦਾ ਬਹੁਤ ਨੁਕਸਾਨ ਵੀ ਹੁੰਦਾ ਹੈ। ਸ਼ਾਬਾਸ਼, ਵੈਰੀ ਗੁੱਡ। ਰਿਤਿਕਾ, ਰਿਤਿਕਾ ਬੇਟਾ ਅਨਮਿਊਟ ਯੋਰਸੈਲਫ। ਰਿਤਿਕਾ, ਰਿਤਿਕਾ 36 ਰੋਲ ਨੰਬਰ। ਰਿਤਿਕਾ ਬੇਟਾ ਅਨਮਿਊਟ ਯੋਰਸੈਲਫ। ਹਾਂ ਰਿਤਿਕਾ, ਯੈਸ ਰਿਤਿਕਾ, ਦੁਬਾਰਾ ਰਿਪੀਟ ਕਰ ਰਹੀ ਹਾਂ ਬੇਟਾ। ਡਾਕਟਰੀ ਖੇਤਰ ਦੀ ਵਿਧੀ ਅੱਜ ਭ੍ਰਿਸ਼ਟਾਚਾਰ ਦਾ ਬਹੁਤ ਜ਼ਿਆਦਾ ਬੋਲਬਾਲਾ ਹੈ। ਡਾਕਟਰ ਜਿਹਨੂੰ ਕਿ ਰੱਬ ਦਾ ਰੂਪ ਸਮਝਿਆ ਜਾਂਦਾ ਹੈ ਉਹ ਭ੍ਰਿਸ਼ਟਾਚਾਰੀ ਹੋ ਚੁੱਕੇ ਹਨ, ਲਾਲਚੀ ਹੋ ਚੁੱਕੇ ਹਨ। ਪੈਸੇ ਕਮਾਉਣ ਦੀ ਖਾਤਰ ਉਹ ਮਰੀਜ਼ ਦੀ ਜਾਨ ਨਾਲ ਵੀ ਖੇਲ ਰਹੇ ਹਨ। ਸਾਰੀ ਸਰਕਾਰੀ ਹੋਸਪਿਟਲਾਂ ਦੇ ਵਿੱਚ ਜਿਹੜਾ ਕਿ ਡਾਕਟਰ ਆਪਣੀ ਜਗ੍ਹਾ ਤੇ ਬੈਠੇ ਹੀ ਨਹੀਂ ਹੁੰਦੇ, ਉਹਨਾਂ ਨੇ ਆਪਣੇ ਪ੍ਰਾਈਵੇਟ ਕਲੀਨਿਕ ਖੋਲ੍ਹੇ ਹੁੰਦੇ ਹਨ। ਇੱਕ ਪਾਸੇ ਸਰਕਾਰ ਕੋਲੋਂ ਤਨਖਾਹ ਲੈਂਦੇ ਹਨ ਤੇ ਦੂਸਰੇ ਪਾਸੇ ਉਹ ਪ੍ਰਾਈਵੇਟ ਕਲੀਨਿਕ ਖੋਲ੍ਹ ਕੇ ਲੋਕਾਂ ਨੂੰ ਲੁੱਟ ਰਹੇ ਹਨ। ਜਿਹੜੀਆਂ ਦਵਾਈਆਂ ਗਰੀਬਾਂ ਨੂੰ ਮੁਫ਼ਤ ਮਿਲਣੀਆਂ ਚਾਹੀਦੀਆਂ ਹਨ ਉਹ ਦਵਾਈਆਂ ਗਰੀਬਾਂ ਤੱਕ ਪਹੁੰਚਦੀਆਂ ਹੀ ਨਹੀਂ। ਕਈ ਵਾਰ ਕੋਈ ਵਿਅਕਤੀ ਦੁਰਘਟਨਾ ਦਾ ਸ਼ਿਕਾਰ ਹੋਇਆ ਹੁੰਦਾ ਹੈ ਤਾਂ ਉਸਦੀ ਜਾਨ ਪਹਿਚਾਣ ਦੀ ਬਜਾਏ ਡਾਕਟਰ ਪਹਿਲਾਂ ਕਹਿੰਦੇ ਹਨ ਕਿ ਤੁਸੀਂ ਪਹਿਲਾਂ ਉਸਦੇ ਰਿਸ਼ਤੇਦਾਰ ਨੂੰ ਕਹਿੰਦੇ ਕਿ ਫੀਸ ਜਮ੍ਹਾਂ ਕਰਾਓ ਤਾਂ ਹੀ ਅਸੀਂ ਇਸਦਾ ਇਲਾਜ ਕਰਨਾ ਹੈ। ਭਾਵ ਕਿ ਅੱਜ ਕੱਲ੍ਹ ਜਿਹੜੇ ਕਿ ਸਾਰੇ ਪਾਸੇ ਭ੍ਰਿਸ਼ਟਾਚਾਰ ਦਾ ਬੋਲ ਬਾਲਾ ਹੈ। ਗੁੱਡ, ਨੈਕਸਟ ਕੁਸ਼ਚਨ ਹੈ ਬੇਟਾ, ਨੈਕਸਟ ਪੁਆਇੰਟ ਹੈ ਸਰਕਾਰੀ ਦਫ਼ਤਰਾਂ ਦੇ ਵਿੱਚ ਕੋਈ ਵੀ ਸਰਕਾਰੀ ਦਫ਼ਤਰ ਲੈ ਲਓ, ਚਾਹੇ ਬਿਜਲੀ ਵਿਭਾਗ ਲੈ ਲਓ, ਚਾਹੇ ਖੇਤੀਬਾੜੀ ਦਾ ਲੈ ਲਓ, ਸੁਵਿਧਾ ਸੈਂਟਰ ਲੈ ਲਓ, ਕੋਈ ਵੀ ਬੇਟਾ ਡਿਪਾਰਟਮੈਂਟ ਲੈ ਲਓ ਗੌਰਮੈਂਟ ਦਾ, ਹਰ ਖੇਤਰ ਦੇ ਵੀ ਜਿਹੜਾ ਕੀ ਹੈ ਉਹ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ। ਜਿਹੜੇ ਸਰਕਾਰੀ ਹੋਸਪਿਟਲਾਂ ਦੇ ਬਾਹਰ ਲੋਕਾਂ ਨੇ ਆਪਣੇ ਜਿਹੜੇ ਕੀ ਹੈ ਦਲਾਲ ਬਿਠਾਏ ਹੁੰਦੇ ਹਨ ਕਿ ਜਦ ਤੱਕ ਉਹਨਾਂ ਨੇ 500,000 ਰੁਪਇਆ ਨਹੀਂ ਦੇਣਾ ਤਦ ਤੱਕ ਉਹ ਫਾਈਲ ਅੱਗੇ ਜਾਂਦੀ ਹੀ ਨਹੀਂ। ਜੇ ਕਿਸੇ ਇਨਸਾਨ ਨੇ ਵਿਚਾਰੇ ਨੇ ਕੋਈ ਆਧਾਰ ਕਾਰਡ ਬਣਵਾਉਣਾ ਹੈ ਜਾਂ ਕੋਈ ਜ਼ਮੀਨ ਜਾਇਦਾਦ ਦੇ ਕਾਗਜ਼ ਬਣਵਾਉਣੇ ਹਨ ਜਾਂ ਕਿਸੇ ਬਿਜਲੀ ਵਿਭਾਗ ਦੇ ਵਿੱਚ ਨਵਾਂ ਮੀਟਰ ਲਗਵਾਉਣਾ ਹੈ ਜਾਣਾ ਹੈ, ਠੀਕ ਹੈ, ਜਾਂ ਮੀਟਰ ਉਹਨਾਂ ਦਾ ਠੀਕ ਤਰ੍ਹਾਂ ਕੰਮ ਨਹੀਂ ਕਰ ਰਿਹਾ ਤਾਂ ਕਈ ਚੱਕਰ ਉਹਨਾਂ ਨੂੰ ਖਾਣੇ ਪੈਂਦੇ ਹਨ। ਤੇ ਜੇ ਉਹਨਾਂ ਨੂੰ ਪੈਸੇ ਦੇ ਦਈਏ, ਠੀਕ ਹੈ, ਤਾਂ ਉਹੀ ਕੰਮ ਸਾਡਾ ਫਟਾਫਟ ਹੁੰਦਾ ਹੈ। ਖੇਤੀਬਾੜੀ ਵਿਭਾਗ ਦੇ ਵਿੱਚ ਜੇ ਪਟਵਾਰੀ ਨੂੰ ਮਿਲਣਾ ਹੋਵੇ, ਠੀਕ ਹੈ, ਉਹ ਆਪਣੀ ਜਗ੍ਹਾ ਤੇ ਨਹੀਂ ਬੈਠਾ ਹੁੰਦਾ। ਜੇ ਇਹਨਾਂ ਨੂੰ ਪੈਸੇ ਦੇ ਦਈਏ ਤਾਂ ਫਟਾਫਟ ਇਹਨਾਂ ਦਾ ਕੰਮ ਹੁੰਦਾ। ਭਾਵ ਕਿ ਹਰ ਵਿਭਾਗ ਦੇ ਵਿੱਚ, ਚਾਹੇ ਸਰਕਾਰੀ ਗੌਰਮੈਂਟ ਦਾ ਕੋਈ ਵੀ ਵਿਭਾਗ ਹੈ, ਸਰਕਾਰੀ ਦਫ਼ਤਰ ਲੈ ਲਓ, ਚਾਹੇ ਸੁਵਿਧਾ ਸੈਂਟਰ ਲੈ ਲਓ, ਚਾਹੇ ਖੇਤੀਬਾੜੀ ਵਿਭਾਗ ਦੇ ਪਟਵਾਰੀ ਕੋਲ ਜਾਣਾ ਹੈ, ਕੋਈ ਆਪਾਂ ਜ਼ਮੀਨ ਜਾਇਦਾਦ ਦੀ ਰਜਿਸਟਰੀ ਕਰਵਾਉਣੀ ਹੈ, ਬਿਜਲੀ ਆਫਿਸ ਜਾਣਾ ਹੈ, ਭਾਵ ਕਿ ਜਿਹੜਾ ਆਮ ਇਨਸਾਨ ਨੂੰ ਕੋਈ ਧੱਕੇ ਖਾਣੇ ਪੈਂਦੇ ਹਨ, ਕਿੰਨੀ ਕਿੰਨੀ ਦੇਰ ਵਿਚਾਰਾ ਲਾਈਨਾਂ 'ਚ ਲੱਗਣਾ ਪੈਂਦਾ ਹੈ। ਪਰ ਜੇ ਉਹੀ ਆਪਾਂ ਰਿਸ਼ਵਤ ਦੇ ਦਈਏ, ਪੈਸੇ ਦੇ ਦਈਏ, ਤੇ ਉਹੀ ਸਾਡਾ ਕੰਮ ਕੀ ਹੈ ਜਲਦੀ ਹੋ ਜਾਂਦਾ ਹੈ। ਠੀਕ ਹੈ, ਕਈ ਵਾਰੀ ਤਾਂ ਕਿਸੇ ਨੇ ਕਈ ਵਾਰੀ ਕਹਿੰਦੇ ਚਾਹ ਪਾਣੀ ਦਿਓ ਪਹਿਲਾਂ, ਭਾਵ ਕਿ ਕਿਸੇ ਨਾ ਕਿਸੇ ਤਰੀਕੇ ਉਹ ਪੈਸੇ ਮੰਗਦੇ ਹਨ। ਹਾਂਜੀ, ਕੌਣ ਕਰੇਗਾ ਸਪੇਨ ਮੈਂ ਪੁਆਇੰਟ ਬੇਟਾ? ਯੈਸ, ਰੇਜ ਯੋਰ ਹੈਂਡ। ਪ੍ਰਣੇ, ਪ੍ਰਣੇ ਆਪਣੇ ਕਿਤੇ? ਪ੍ਰਣੇ, ਪ੍ਰਣੇ ਅਨਮਿਊਟ ਯੋਰਸੈਲਫ। ਪ੍ਰਣੇ, ਹਾਂਜੀ ਪ੍ਰਣੇ ਬੇਟਾ।
रने अनम्यूट योर सेल्फ बेटा। यस लक्ष्य जैरत, लक्ष्य मैम सरकारी खेतर विच भी भ्रष्टाचार का बोलबाला है, सरकार के जिन्ने भी काम हैं वो ओदे विच आजकल भ्रष्टाचार नजर आंदा है। सरकारी दफ्तरां विच उत्थे दे अफसर बिना पैसे लए तो छेती काम नहीं करदे, जिस करके लोकां नूं किन्नी किन्नी देर लई ओह उस दफ्तरां दे चक्कर मारने पैंदे हन, जो कि जो पैसे दे दिंदा है उसका काम जल्दी हो जाता है। ते होर भी होर लोग सरकारी दफ्तर नाले जेड़े जेड़े अफसर हुंदे हन ओ अपने लोकां नूं बाहर ही बिठा देंदे हन, जदों तक ओ पैसे 500,000 रुपया नहीं दिंदे ओनी देर तक उन्हां दा काम ओ करन नहीं आंदे। आ बिजली बिजली केंद्र दे विच ओ जिसने कि मीटर लगवाना होवे तां ओ पैसे देकर ही लगदा है, जे ओ ना लगवान तां ओ किन्नी किन्नी देर वड़दे ही नहीं। शाबाश, वेरी गुड। यस अपरन बेटा, मदद करन, पर सरकारी कर्मचारी भी अपनी सीट गलत ढंग नाल अपनी जेबा कमाउन लई बैठे हन, लैके बैठे हन। जदों भी कोई सरकारी काम करवाना होवे तां साडा सरकारी काम कदी भी बिना रिश्वत दे नहीं हुंदा, कोई रिश्वत दे के ही साडा हर काम हुंदा है। इसलिए असीं कह सकते हां कि सरकारी काम विच भी भ्रिष्टाचार दा बोलबाला आ चुका है। शाबाश, वेरी गुड। दिव्या, दिव्या बेटा, दिव्या अनम्यूट योरसेल्फ बेटा। दिव्या ओके, हर खेतर भी भ्रिष्टाचार भाव की सी पहला पॉइंट कीता, राजनीति खेतर दे विच, डॉक्टरी खेतर दे विच, विद्या खेतर दे विच, कानून दे खेतर विच, ठीक है, ते सरकारी दफ्तरां विच। ए फाइव पॉइंट आपां कीते, भाव जिहड़ा भ्रिष्टाचार है ओह हर खेतर दे विच फैलिया होया है। हुण आपां नैक्सट पॉइंट करांगे, इह क्यों फैलिया होया है, क्योंकि सारे पासे की है, पैसा प्रधान है, ठीक है, हर पासे की प्रधान है, पैसा प्रधान है। भ्रिष्टाचार फैलने का कारण की है, क्योंकि हर पासे पैसा ही है, लोग इन्ने लालची हो चुके हैं कि बिना पैसे तो वो कोई काम करते ही नहीं, ठीक है। हर इंसान सिर्फ पैसे दी जिहड़ा कि जुबान बोलता है, पैसे कमाउण दे लई वो हर जायज ते नजायज तरीकिआं दी वरतों करता है, चाहे उस नाल किसी का कोई नुकसान ही क्यों ना हो जाए। लोग इन्ने को लालची हो चुके हैं जिस करके सारे पासे लूट खसूट, बेईमानी, रिश्वतखोरी जिहड़ी कि प्रधान है। इहदा कसूर बेटा कोई एक व्यक्ति का नहीं, एक कसूर साडा सारिआं दा ही है कि असीं हर इंसान अज की है उहदीआं लोड़ां जरूरतां बहुत वध गईआं हन। हर इंसान अज लालची हो चुका है, ठीक है, हर पैसे पैसा प्रधान। भ्रिष्टाचार का मुख्य कारण की है कि हर पासे की है, पैसा प्रधान है, बिना पैसे तो कोई काम हुंदा ही नहीं। पैसे कमाण दे लई हर इंसान गलत ते सही ढंगा की वरतों करता है, चाहे उसना किसा नुकसान ही क्यों ना होवे। पैसा प्रधान करके जिहड़ा अजकल हर पासे लुट कसूट है, बेईमानी है, रिश्वतखोरी वर्गी जिहड़ी की है ये बुराइयां जिहड़ी की है फैल चुकियां हन। इहदा कोई जिम्मेवार एक व्यक्ति नहीं है, इहदा जिम्मेवार ना केवल सरकार है, असीं सारे लोग ही हाँ कि साडियां जरूरतां ही वध गईआं हन, ठीक है। हुण करांगे भ्रिष्टाचारी दा कारण, कारण की है, क्यों ज़्यादा हो रही है भ्रिष्टाचार का मुख्य कारण की है, दसेगा कोई। यस बेटा, कल भी आपां डिस्कस कीता सी। यस सिमरन बेटा, हाँ जी बेटा, हाँ जी बेटा, हाँ कारण की है बेटा भ्रिष्टाचार का, रीजन की है, भारत
ਭਾਰਤ ਵਿੱਚ ਭ੍ਰਿਸ਼ਟਾਚਾਰ ਦੇ ਕਈ ਮੁੱਖ ਕਾਰਨ ਨੇ ਜਿਵੇਂ ਗਰੀਬੀ, ਬੇਰੁਜ਼ਗਾਰੀ, ਮਹਿੰਗਾਈ ਅਤੇ ਅਨਪੜ੍ਹਤਾ। ਸ਼ਾਬਾਸ਼। ਐਨੀ ਅਦਰ ਸਟੂਡੈਂਟ? ਸ਼ਾਬਾਸ਼। ਹਾਂਜੀ ਕਵਨ। ਕਵਨ ਗੁੱਡ ਮਾਰਨਿੰਗ ਮੈਮ। ਹਾਂਜੀ ਬੇਟਾ, ਕਾਰਨ ਕੀ ਹੈ? ਸਾਡੇ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰੀ ਦਾ ਮੁੱਖ ਕਾਰਨ ਹੈ ਵਧਦੀ ਹੋਈ ਮਹਿੰਗਾਈ, ਜੋ ਸਾਡੇ ਦੇਸ਼ ਦੇ ਵਿੱਚ ਮੁੱਖ ਕਾਰਨ ਹੈ, ਕਿਉਂਕਿ ਜਦੋਂ ਜਦੋਂ ਮਹਿੰਗਾਈ ਵਧੀ ਜਾਵੇਗੀ, ਹਰ ਇੱਕ ਇਨਸਾਨ ਪੈਸਾ ਕਮਾਉਣ ਦੇ ਵਿੱਚ ਹੋਰ ਅੱਗੇ ਆਏਗਾ। ਹਰ ਇੱਕ ਇਨਸਾਨ ਸੋਚੇਗਾ ਕਿ ਮੈਂ ਜ਼ਿਆਦਾ ਪੈਸਾ ਕਮਾਉਣਾ ਹੈ, ਤੇ ਉਹ ਜ਼ਿਆਦਾ ਪੈਸਾ ਕਮਾਉਣ ਦੇ ਲਈ ਭ੍ਰਿਸ਼ਟਾਚਾਰ ਹੀ ਕਰੇ, ਆਪਣੇ ਕੰਮ ਦੇ ਵਿੱਚ ਭ੍ਰਿਸ਼ਟਾਚਾਰੀ ਕਰੇਗਾ, ਜਿਸ ਕਰਕੇ ਸਾਡੇ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਵਧਦਾ ਜਾਵੇਗਾ। ਭ੍ਰਿਸ਼ਟਾਚਾਰੀ ਦਾ ਦੀ ਜੜ੍ਹ ਮਹਿੰਗਾਈ ਤੇ ਵੱਧ ਖਰਚੇ ਹੈ, ਲੋਕਾਂ ਦੀ ਵੱਧ ਮੰਗ ਹੈ। ਜਿੰਨੇ ਜ਼ਿਆਦਾ ਲੋਕਾਂ ਦੀ ਮੰਗਾਂ ਵਧਦੀਆਂ ਜਾ ਰਹੀਆਂ ਹਨ, ਉਹਨਾਂ ਹੀ ਉਹ ਗਲਤ ਤੇ ਸਹੀ ਢੰਗਾਂ ਨਾਲ ਪੈਸੇ ਕਮਾਉਣ ਦੀ ਕੋਸ਼ਿਸ਼ ਕਰੀ ਜਾ ਰਹੇ ਹਨ। ਇਸ ਵਿੱਚ ਉਹ ਭ੍ਰਿਸ਼ਟਾਚਾਰੀ ਦੇ ਨਾਲ ਨਾਲ ਰਿਸ਼ਵਤਖੋਰੀ ਵੀ ਵਧਾਈ ਜਾ ਰਹੇ ਹਨ, ਤੇ ਇਸ ਦੇ ਨਾਲ ਮਹਿੰਗਾਈ ਵੀ ਉਹ ਵੱਧ ਰਹੀ ਹੈ। ਸ਼ਾਬਾਸ਼। ਭ੍ਰਿਸ਼ਟਾਚਾਰੀ ਦਾ ਮੁੱਖ ਕਾਰਨ ਕੀ ਮਹਿੰਗਾਈ ਹੈ? ਮਹਿੰਗਾਈ ਦੀ ਸਮੱਸਿਆ, ਅੱਜ ਕੱਲ੍ਹ ਮਹਿੰਗਾਈ ਇੰਨੀ ਜ਼ਿਆਦਾ ਵੱਧ ਗਈ, ਇਹ ਚੀਜ਼ਾਂ ਦੇ ਦਾਮ ਰੇਟ ਇੰਨੇ ਜ਼ਿਆਦਾ ਵੱਧ ਗਏ ਹਨ ਕਿ ਇੱਕ ਆਮ ਇਨਸਾਨ ਆਪਣੀ ਇਨਕਮ ਦੇ ਨਾਲ, ਆਪਣੀ ਆਮਦਨ ਨਾਲ ਉਹ ਜ਼ਰੂਰਤਾਂ ਪੂਰੀਆਂ ਨਹੀਂ ਕਰ ਸਕਦਾ, ਆਪਣੇ ਬੱਚਿਆਂ ਨੂੰ ਅੱਛੀ ਸਿੱਖਿਆ, ਵੱਧੀ ਸਿੱਖਿਆ ਨਹੀਂ ਦੇ ਸਕਦਾ। ਇਸ ਲਈ ਉਹ ਸੋਚਦਾ ਹੈ, ਗਲਤ ਢੰਗਾਂ ਨਾਲ ਪੈਸਾ ਕਮਾਉਣ ਦੇ ਬਾਰੇ ਸੋਚਦਾ ਹੈ, ਤਾਂ ਜੋ ਆਪਣੀਆਂ ਅਤੇ ਆਪਣੇ ਬੱਚਿਆਂ ਦੀਆਂ ਜ਼ਰੂਰਤਾਂ ਪੂਰੀਆਂ ਕਰ ਸਕੇ। ਅੱਜ ਹਰ ਚੀਜ਼, ਚਾਹੇ ਪੈਟਰੋਲ ਹੈ, ਡੀਜ਼ਲ ਹੈ, ਦਾਲਾਂ ਹੈ, ਸਬਜ਼ੀਆਂ ਹੈ, ਦੁੱਧ ਹੈ, ਦਵਾਈਆਂ, ਹਰ ਚੀਜ਼ ਦੀਆਂ ਕੀਮਤਾਂ ਸਮਾਨ ਨੂੰ ਛੂ ਰਹੀਆਂ ਹਨ। ਅਤੇ ਇੱਕ ਆਮ ਇਨਸਾਨ, ਮੱਧ ਵਰਗੀ ਅਤੇ ਗਰੀਬ ਇਨਸਾਨ, ਉਹ ਦਿਨ ਭਰ ਮਿਹਨਤ ਕਰਦਾ ਹੈ, ਪਰ ਫਿਰ ਵੀ ਆਪਣੀਆਂ ਜ਼ਰੂਰਤਾਂ ਇਮਾਨਦਾਰੀ ਨਾਲ ਪੂਰੀਆਂ ਨਹੀਂ ਕਰ ਸਕਦਾ, ਇਸ ਲਈ ਉਹ ਕੀ ਕਰਦਾ ਹੈ, ਗਲਤ ਢੰਗਾਂ ਨਾਲ ਪੈਸਾ ਕਮਾਉਣ ਦੇ ਬਾਰੇ ਸੋਚਦਾ ਹੈ। ਠੀਕ ਹੈ, ਯੈਸ ਵੰਸ਼ਿਕਾ ਬੇਟਾ। ਮੈਮ ਸੁਣਾਓ। ਹਾਂਜੀ ਬੇਟਾ। ਯੈਸ ਮੈਮ। ਮੈਮ ਭ੍ਰਿਸ਼ਟਾਚਾਰੀ ਦਾ ਮੇਨ ਭ੍ਰਿਸ਼ਟਾਚਾਰੀ ਵਧਣ ਦਾ ਮੁੱਖ ਕਾਰਨ ਮਹਿੰਗਾਈ ਹੈ। ਅੱਜ ਕੱਲ ਮਹਿੰਗਾਈ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਕੋਈ ਵੀ ਆਮ ਇਨਸਾਨ ਆਪਣੀ ਕਮਾਈ ਤਨਖਾਹ ਵਿੱਚੋਂ ਆਪਣੀ ਜ਼ਰੂਰਤਾਂ ਪੂਰੀਆਂ ਨਹੀਂ ਕਰ ਸਕਦਾ, ਇਸ ਕਰਕੇ ਫਿਰ ਹਰ ਕੋਈ ਤਰੀਕੇ ਨਾਲ ਪੈਸੇ ਕਮਾਉਣ ਦੇ ਤਰੀਕੇ ਲੱਭਦਾ ਹੈ, ਜਿਸ ਕਾਰਨ ਗਰੀਬ ਆਪਣੀ ਰੋਜ਼ੀ ਰੋਟੀ ਵੀ ਨਹੀਂ ਕੱਢ ਸਕਦਾ, ਤੇ ਇਸ ਕਾਰਨ ਗਰੀਬਾਂ ਨੂੰ ਤੇ ਮੱਧ ਵਰਗੀ ਲੋਕਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਸ਼ਾਬਾਸ਼ ਮਨਸ਼ਿਕਾ। ਠੀਕ ਹੈ, ਪੁਆਇੰਟ ਤੁਸੀਂ ਕਾਫੀ ਐਕਸਪਲੇਨ ਕਰ ਸਕਦੇ ਹੋ ਕਿਉਂਕਿ ਮਹਿੰਗਾਈ ਵਾਲਾ ਲੇਖ ਤੁਹਾਨੂੰ ਕਰਵਾਇਆ ਹੋਇਆ ਹੈ। ਯੈਸ ਸਿਮਰਨ ਬੇਟਾ। ਯੈਸ ਮੈਮ। ਭ੍ਰਿਸ਼ਟਾਚਾਰ ਦਾ ਸਭ ਤੋਂ ਮੁੱਖ ਕਾਰਨ ਹੈ ਮਹਿੰਗਾਈ। ਮਹਿੰਗਾਈ ਇੰਨੀ ਵੱਧ ਗਈ ਹੈ ਕਿ ਇਨਸਾਨ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ, ਤਾਂ ਉਹ ਆਪਣੀ ਆਮਦਨ ਵਧਾਉਣ ਦੇ ਰਸਤੇ ਲੱਭਦਾ ਹੈ, ਜਿਸ ਵਿੱਚ ਰਿਸ਼ਵਤ ਲੈਣਾ ਮੁੱਖ ਹੈ। ਜਦੋਂ ਇੱਕ ਪੜ੍ਹੇ ਲਿਖੇ ਨੂੰ ਲੱਗਦਾ ਹੈ ਕਿ ਉਸਨੂੰ ਉਸਦੇ ਕੰਮ ਦੇ ਅਨੁਸਾਰ ਤਨਖਾਹ ਘੱਟ ਮਿਲਦੀ ਹੈ, ਤਾਂ ਉਹ ਵੀ ਪੈਸੇ ਕਮਾਉਣ ਦੇ ਹੋਰ ਰਸਤੇ ਲੱਭਦਾ ਹੈ, ਭਾਵੇਂ ਉਹ ਗਲਤ ਹੀ ਕਿਉਂ ਨਾ ਹੋਣ। ਜਦੋਂ ਇੱਕ ਬੇਰੁਜ਼ਗਾਰ ਵਿਅਕਤੀ ਨੂੰ ਟੱਕਰਾਂ ਮਾਰਨ ਵਿੱਚ ਵੀ ਨੌਕਰੀ ਨਹੀਂ ਮਿਲਦੀ, ਤਾਂ ਉਹ ਮਜਬੂਰ ਤੇ ਗਲਤ ਢੰਗ ਨਾਲ ਪੈਸਾ ਕਮਾਉਣਾ ਸ਼ੁਰੂ ਕਰ ਦਿੰਦਾ ਹੈ। ਜੇ ਕਦੀ ਚੋਰਾਂ ਡਾਕੂਆਂ ਦੀ ਜੀਵਨ ਕਹਾਣੀ ਸੁਣਨ ਦੀ ਕੋਸ਼ਿਸ਼ ਕਰੀਏ, ਤਾਂ ਪਤਾ ਲੱਗਦਾ ਹੈ ਕਿ ਉਹਨਾਂ ਦੀ ਇਸ ਜ਼ਿੰਦਗੀ ਦਾ ਕਾਰਨ ਵੀ ਪੇਟ ਦੀ ਅੱਗ ਹੀ ਹੁੰਦਾ ਹੈ। ਦੁੱਖ ਦੀ ਗੱਲ ਤਾਂ ਇਹ ਹੈ ਕਿ ਸਾਡੇ ਦੇਸ਼ ਦੇ ਅਮੀਰ ਸਭ ਤੋਂ ਜ਼ਿਆਦਾ ਭ੍ਰਿਸ਼ਟ ਹਨ। ਸ਼ਾਬਾਸ਼, ਵੈਰੀ ਗੁੱਡ ਸਿਮਰਨ, ਵੰਸ਼ਿਕਾ ਵੈਰੀ ਗੁੱਡ। ਠੀਕ ਹੈ, ਦੇਖੋ ਕਿੰਨਾ ਇੰਨਾ ਅੱਛਾ ਬੋਲਿਆ। ਠੀਕ ਹੈ, ਇੱਕ ਕੋਟੇਸ਼ਨ ਲਿਖ ਲਓ ਬੇਟਾ, ਐਡ ਕਰ ਲਓ। ਸਾਡਿਆਂ ਨੇ ਹੀ ਸਾਨੂੰ ਤੋੜ ਕੇ ਰੱਖ ਦਿੱਤਾ, ਸਾਡਿਆਂ ਨੇ ਹੀ ਸਾਨੂੰ ਤੋੜ ਕੇ ਰੱਖ ਦਿੱਤਾ। ਬੇਟਾ ਕੋਟੇਸ਼ਨ ਜ਼ਰੂਰ ਲਿਖਿਆ ਕਰੋ, ਤੇ ਤੁਸੀਂ ਕਹਿੰਦੇ ਮੈਡਮ ਮਾਰਕਸ ਕਿਉਂ ਕੱਟੇ ਆ ਸਾਡੇ, ਕੋਟੇਸ਼ਨ ਨਹੀਂ ਲਿਖਦੇ ਨਾ, ਇਸ ਕਰਕੇ ਮਾਰਕਸ ਕੱਟੇ ਹੁੰਦੇ ਆ। ਸਾਡਿਆਂ ਨੇ ਹੀ ਸਾਨੂੰ ਤੋੜ ਕੇ ਰੱਖ ਦਿੱਤਾ, ਭਾਰਤ ਦੇ
ਹਾਲਾਤਾਂ ਨੂੰ ਗਰੀਬੀ ਬੇਰੁਜ਼ਗਾਰੀ ਭਾਰਤ ਦੇ ਹਾਲਾਤਾਂ ਨੂੰ ਗਰੀਬੀ ਬੇਰੁਜ਼ਗਾਰੀ ਮਹਿੰਗਾਈ ਭ੍ਰਿਸ਼ਟਾਚਾਰੀ ਗਰੀਬੀ ਮਹਿੰਗਾਈ ਭ੍ਰਿਸ਼ਟਾਚਾਰੀ ਨੇ ਝੰਜੋੜ ਕੇ ਰੱਖਤਾ ਜੇ ਕੋਟੇਸ਼ਨ ਜਿਹੜਾ ਮਰਜ਼ੀ ਤੁਹਾਨੂੰ ਸਮੱਸਿਆਵਾਂ ਨਾਲ ਸੰਬੰਧਿਤ ਲੇਖ ਆਏ ਵੀ ਲਿਖ ਸਕਦੇ ਹੋ ਚਾਹੇ ਮਹਿੰਗਾਈ ਆਇਆ ਚਾਹੇ ਗਰੀਬੀ ਆਇਆ ਚਾਹੇ ਭ੍ਰਿਸ਼ਟਾਚਾਰੀ ਆਇਆ ਓਕੇ ਠੀਕ ਹੈ ਪਹਿਲਾਂ ਵੀ ਕੋਟੇਸ਼ਨ ਲਿਖਵਾਈ ਸੀ ਨਾ ਮਹਿੰਗਾਈ ਵੇਲੇ ਵਿੱਚ ਵੀ ਭਾਰਤ ਦੇ ਹਾਲਾਤਾਂ ਨੂੰ ਸਾਡਿਆਂ ਨੇ ਹੀ ਸਾਨੂੰ ਤੋੜ ਕੇ ਰੱਖ ਦਿੱਤਾ ਭਾਵ ਕਿ ਸਾਡੇ ਆਪਣੇ ਲੋਕਾਂ ਨੇ ਹੀ ਇੰਡੀਆ ਦੇ ਵਿੱਚ ਰਹਿਣ ਵਾਲੇ ਲੋਕਾਂ ਨੇ ਹੀ ਭਾਰਤ ਦੇ ਹਾਲਾਤ ਤੋੜ ਕੇ ਰੱਖ ਦਿੱਤਾ ਭਾਰਤ ਦੇ ਹਾਲਾਤਾਂ ਨੂੰ ਗਰੀਬੀ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਹੈ ਗਰੀਬੀ ਹੈ ਬੇਰੁਜ਼ਗਾਰੀ ਹੈ ਭ੍ਰਿਸ਼ਟਾਚਾਰੀ ਹੈ ਇਹਨਾਂ ਨੇ ਕੀ ਕਰਤਾ ਝੰਜੋੜ ਕੇ ਰੱਖ ਦਿੱਤਾ ਹੈ ਸਾਨੂੰ ਓਕੇ ਕਲੀਅਰ ਬੇਟਾ ਕੋਟੇਸ਼ਨ ਸਾਰਿਆਂ ਨੂੰ ਠੀਕ ਹੈ ਜਿਹੜਾ ਮਰਜ਼ੀ ਲੇਖ ਆ ਜਾਵੇ ਲਿਖ ਲੈਣੀ ਹੈ ਓਕੇ ਚਲੋ ਨੈਕਸਟ ਹੈ ਲਾਸਟ ਪੁਆਇੰਟ ਸਾਰਾਂਸ਼ ਲਾਸਟ ਪੁਆਇੰਟ ਸਾਰਾਂਸ਼ ਠੀਕ ਹੈ ਇਸ ਪ੍ਰਕਾਰ ਅਸੀਂ ਕਹਿ ਸਕਦੇ ਹਾਂ ਕਿ ਭ੍ਰਿਸ਼ਟਾਚਾਰ ਦੀ ਜਿਹੜੀ ਸਮੱਸਿਆ ਹੈ ਉਹ ਲਗਾਤਾਰ ਵਧਦੀ ਹੀ ਜਾ ਰਹੀ ਹੈ ਤੇ ਬੜੇ ਅਫਸੋਸ ਦੀ ਗੱਲ ਹੈ ਬੜੇ ਦੁੱਖ ਦੀ ਗੱਲ ਹੈ ਕਿ ਕਾਨੂੰਨ ਜਿਸ ਤੋਂ ਕਿ ਉਹ ਇਨਸਾਫ ਦੀ ਉਮੀਦ ਰੱਖੀ ਜਾਂਦੀ ਹੈ ਕਿ ਸਾਨੂੰ ਇਨਸਾਫ ਮਿਲੇਗਾ ਠੀਕ ਹੈ ਜਿਸ ਤੋਂ ਕਿ ਸਾਨੂੰ ਕਾਨੂੰਨ ਜਿਸ ਤੋਂ ਕਿ ਇਨਸਾਫ ਦੀ ਉਮੀਦ ਰੱਖੀ ਜਾਂਦੀ ਹੈ ਕਿ ਸਾਨੂੰ ਇਨਸਾਫ ਮਿਲੇਗਾ ਨਿਆਂ ਮਿਲੇਗਾ ਪਰ ਉਹੀ ਕਾਨੂੰਨ ਦੇ ਜਿਹੜੇ ਕਰਮਚਾਰੀ ਹਨ ਉਹ ਭ੍ਰਿਸ਼ਟ ਹੋ ਚੁੱਕੇ ਹਨ ਇੱਕ ਆਮ ਇਨਸਾਨ ਇਨਸਾਫ ਲੈਣ ਲਈ ਜਾਵੇ ਕਿੱਥੇ ਅੱਜ ਹਰ ਪਾਸੇ ਪੈਸੇ ਦਾ ਹੀ ਬੋਲਬਾਲਾ ਹੈ ਹਰ ਪਾਸੇ ਰਿਸ਼ਵਤਖੋਰੀ ਹੈ ਬੇਇਨਸਾਫੀ ਹੈ ਬੇਈਮਾਨੀ ਹੈ ਲੁੱਟ ਕਸੁੱਟ ਹੈ ਪੁਰਾਣਾ ਭਾਰਤ ਜਿਹਨੂੰ ਕਿ ਅਸੀਂ ਸੋਨੇ ਦੀ ਚਿੜੀ ਕਹਿੰਦੇ ਸੀ ਉਹ ਹੁਣ ਕਿਤੇ ਨਜ਼ਰ ਹੀ ਨਹੀਂ ਆਉਂਦਾ ਉਹ ਪਿਆਰ ਕਵਿਤਾ ਵੀ ਆਪਾਂ ਪੜ੍ਹੀ ਸੀ ਨਾ ਬੇਟਾ ਨਵੀਂ ਪੁਰਾਣੀ ਤਹਿਜ਼ੀਬ ਠੀਕ ਹੈ ਉਹ ਪਿਆਰ ਉਹ ਸਹਿਯੋਗ ਉਹ ਮਿਲਵਰਤਨ ਕਿਤੇ ਨਜ਼ਰ ਹੀ ਨਹੀਂ ਆਉਂਦਾ ਕਿਉਂ ਕਿਉਂਕਿ ਅੱਜ ਕੱਲ੍ਹ ਹਰ ਪਾਸੇ ਭ੍ਰਿਸ਼ਟਾਚਾਰ ਦਾ ਹੀ ਬੋਲਬਾਲਾ ਹੈ ਰਿਸ਼ਤੇ ਸਿਰਫ ਪੈਸੇ ਦੇ ਹੀ ਰਹਿ ਗਏ ਹਨ ਜੇ ਅਸੀਂ ਆਪਣੇ ਜੀਵਨ ਨੂੰ ਫਿਰ ਤੋਂ ਸਵਰਗ ਬਣਾਉਣਾ ਚਾਹੁੰਦੇ ਹਾਂ ਤਾਂ ਸਾਨੂੰ ਇਹ ਭ੍ਰਿਸ਼ਟਾਚਾਰ ਦੀ ਸਮੱਸਿਆ ਨੂੰ ਜੜ ਤੋਂ ਖਤਮ ਕਰਨਾ ਚਾਹੀਦਾ ਹੈ ਇਸਦੇ ਲਈ ਕਦਮ ਇਕੱਲਾ ਇੱਕ ਵਿਅਕਤੀ ਨੇ ਨਹੀਂ ਉਠਾਉਣਾ ਇਹ ਜ਼ਿੰਮੇਵਾਰੀ ਇਕੱਲੀ ਸਰਕਾਰ ਦੀ ਨਹੀਂ ਹੈ ਇਸਦੀ ਜ਼ਿੰਮੇਵਾਰੀ ਕੀ ਹੈ ਸਾਡੇ ਸਾਰਿਆਂ ਦੀ ਹੈ ਆਮ ਜਨਤਾ ਨੂੰ ਚਾਹੀਦਾ ਹੈ ਕਿ ਉਹ ਰਿਸ਼ਵਤ ਬਿਲਕੁਲ ਨਾ ਦੇਵੇ ਜਮਾਖੋਰ ਲੋਕਾਂ ਨੂੰ ਫੜਿਆ ਜਾਵੇ ਗਰੀਬ ਲੋਕਾਂ ਦਾ ਮੁਫ਼ਤ ਇਲਾਜ ਕੀਤਾ ਜਾਵੇ ਤੇ ਵੋਟਾਂ ਵੇਲੇ ਉਹੀ ਨੇਤਾ ਚੁਣੇ ਜਾਣ ਜਿਹੜੇ ਲੋਕਾਂ ਦੀ ਸੇਵਾ ਕਰਨ ਤੇ ਸਾਨੂੰ ਆਪਣੀਆਂ ਜ਼ਰੂਰਤਾਂ ਤੇ ਕਾਬੂ ਪਾਉਣਾ ਚਾਹੀਦਾ ਹੈ ਤਾਂ ਹੀ ਅਸੀਂ ਆਪਣੇ ਦੇਸ਼ ਨੂੰ ਸਵਰਗ ਬਣਾ ਸਕਦੇ ਹਾਂ ਕੋਟੇਸ਼ਨ ਲਿਖ ਲਓ ਬੇਟਾ ਇੱਕ ਕੋਟੇਸ਼ਨ ਲੋਕਤੰਤਰ ਨੂੰ ਬਚਾਉਣਾ ਹੈ ਭ੍ਰਿਸ਼ਟਾਚਾਰ ਮੁਕਤ ਦੇਸ਼ ਬਣਾਉਣਾ ਹੈ ਲੋਕਤੰਤਰ ਨੂੰ ਬਚਾਉਣਾ ਹੈ ਲੋਕਤੰਤਰ ਨੂੰ ਬਚਾਉਣਾ ਹੈ ਭ੍ਰਿਸ਼ਟਾਚਾਰ ਮੁਕਤ ਦੇਸ਼ ਬਣਾਉਣਾ ਹੈ ਭ੍ਰਿਸ਼ਟਾਚਾਰ ਮੁਕਤ ਦੇਸ਼ ਬਣਾਉਣਾ ਹੈ ਠੀਕ ਹੈ ਇੱਕ ਹੋਰ ਵੀ ਐਡ ਕਰ ਸਕਦੇ ਹੋ ਇਸ ਤੋਂ ਇਲਾਵਾ
ਆਉਣ ਵਾਲੀ ਪੀੜ੍ਹੀ ਨੂੰ ਅੱਗੇ ਵਧਾਓ, ਆਉਣ ਵਾਲੀ ਪੀੜ੍ਹੀ ਨੂੰ ਅੱਗੇ ਵਧਾਓ, ਭ੍ਰਿਸ਼ਟਾਚਾਰ ਮੁਕਤ ਦੇਸ਼ ਬਣਾਓ। ਠੀਕ ਹੈ, ਕਲੀਅਰ ਹੈ ਬੇਟਾ? ਹਾਂਜੀ ਆਰਜ਼ੂ ਬੇਟਾ। ਹਾਂਜੀ ਬੇਟਾ। ਮੈਮ ਪਲੀਜ਼ ਕੈਮਰਾ ਕੋ ਥੋੜਾ ਨੀਚੇ ਕਰ ਦੋ, ਵੋ ਦਿਖ ਨਹੀਂ ਰਹਾ। ਓਕੇ, ਕਲੀਅਰ ਹੈ ਬੇਟਾ ਸਾਨੂੰ? ਸਾਰਾਂਸ਼ ਕੋਟੇਸ਼ਨ ਸਾਰੀਆਂ ਬੇਟਾ, ਚਲੋ 4-5 ਕੋਟੇਸ਼ਨ ਲਿਖਵਾਈਆਂ ਬੇਟਾ। ਅੱਛਾ, ਇਹ ਕੋਟੇਸ਼ਨ ਤੁਹਾਡੀਆਂ ਬਾਕੀ ਲੇਖ ਦੇ ਵਿੱਚ ਵੀ ਕੰਮ ਆ ਸਕਦੀਆਂ। ਠੀਕ ਹੈ, ਜਿਵੇਂ ਲੋਕਤੰਤਰ ਨੂੰ ਬਚਾਉਣਾ ਹੈ, ਠੀਕ ਹੈ, ਮਹਿੰਗਾਈ ਮੁਕਤ ਦੇਸ਼ ਬਣਾਉਣਾ ਹੈ, ਗਰੀਬੀ ਮੁਕਤ ਦੇਸ਼ ਬਣਾਉਣਾ ਹੈ। ਓਕੇ, ਨੈਕਸਟ ਹੈ ਆਪਾਂ ਮਹਿੰਗਾਈ ਦੀ ਸਮੱਸਿਆ ਲੇਖ ਕੀਤਾ ਤਾਂ ਮੈਂ ਅੱਗੇ ਵੀ ਕਿਹਾ ਸੀ ਜਿਹੜੇ ਲੇਖ ਕਰਨੇ ਆ ਉਹ ਲੈਟਰ ਦੇ ਰੂਪ ਦੇ ਵਿੱਚ ਆ ਸਕਦੇ ਆ। ਆਪਾਂ ਲਾਸਟ ਟਾਈਮ ਕੀਤਾ ਸੀ ਸਿਹਤ ਵਿਭਾਗ ਨੂੰ ਪੱਤਰ ਨਾ, ਠੀਕ ਹੈ, ਡੇਂਗੂ ਦੀ ਸਮੱਸਿਆ ਬਹੁਤ ਜ਼ਿਆਦਾ ਫੈਲ ਗਈ ਹੈ, ਉਹ ਆਪਣਾ ਹੋ ਗਿਆ ਸੀ ਨਾ ਬੇਟਾ ਡੇਂਗੂ ਵਾਲਾ ਪੱਤਰ? ਹਾਂਜੀ ਬੇਟਾ, ਸਿਹਤ ਵਿਭਾਗ ਨੂੰ ਡੇਂਗੂ ਵਾਲਾ ਪੱਤਰ ਹੋ ਗਿਆ ਸੀ। ਚਲੋ ਹੁਣ ਆਪਾਂ ਕਰਨਾ ਹੈ ਅਖਬਾਰ ਦੇ ਸੰਪਾਦਕ ਨੂੰ ਮਹਿੰਗਾਈ ਦੀ ਸਮੱਸਿਆ ਪ੍ਰਤੀ ਪੱਤਰ ਲਿਖੋ। ਲੇਖ ਆਪਾਂ ਕਰਵਾਇਆ ਹੋਇਆ ਨਾ ਬੇਟਾ, ਠੀਕ ਹੈ, ਫਾਰਮੈਟ ਕਰਵਾਇਆ ਹੈ ਨਾ ਕਿ PT3 ਦੇ ਵਿੱਚ ਮਹਿੰਗਾਈ ਦਾ ਫਾਰਮੈਟ ਕਰਾਇਆ ਨਾ ਬੇਟਾ? ਫਾਰਮੈਟ ਸੁਣਾਏਗਾ ਕੋਈ ਮੈਨੂੰ ਬੇਟਾ ਅਖਬਾਰ ਦੇ ਸੰਪਾਦਕ ਨੂੰ? ਯੈਸ, ਅਖਬਾਰ ਦੇ ਸੰਪਾਦਕ ਨੂੰ ਫਾਰਮੈਟ ਆਉਂਦਾ ਕਿਸੇ ਨੂੰ ਬੇਟਾ? ਹਾਂਜੀ ਵੰਸ਼ਿਕਾ ਬੇਟਾ। ਹਾਂਜੀ ਵੰਸ਼ਿਕਾ। ਯੈਸ ਮੈਮ, ਮੈਂ ਪਹਿਲੇ ਰਾਈਟ ਸਾਈਡ ਤੇ ਲਿਖेंगे ਪ੍ਰੀਖਿਆ ਭਵਨ ਡੈਸ਼ ਡੈਸ਼ ਕੇਂਦਰ, ਫਿਰ ਡੈਸ਼ ਡੈਸ਼ ਸ਼ਹਿਰ, ਫਿਰ ਮਿਤੀ, ਫਿਰ ਉਸਕੇ ਬਾਅਦ ਸੰਪਾਦਕ ਸਾਹਿਬ, ਫਿਰ ਲੈਫਟ ਸਾਈਡ ਤੇ ਲਿਖਣਾ ਸੰਪਾਦਕ ਸਾਹਿਬ। ਪਹਿਲਾਂ ਬੇਟਾ ਸੇਵਾ ਵਿਖੇ, ਪਹਿਲਾਂ ਸੇਵਾ ਵਿਖੇ, ਸੇਵਾ ਵਿਖੇ, ਫਿਰ ਸੰਪਾਦਕ ਸਾਹਿਬ, ਫਿਰ ਡੈਸ਼ ਡੈਸ਼ ਅਜੀਤ ਅਖਬਾਰ, ਅਜੀਤ ਅਖਬਾਰ, ਡੈਸ਼ ਡੈਸ਼ ਨਹੀਂ ਅਜੀਤ ਅਖਬਾਰ। ਹਾਂਜੀ ਅਜੀਤ ਅਖਬਾਰ, ਫਿਰ ਉਸਕੇ ਬਾਅਦ ਸ਼੍ਰੀਮਾਨ ਜੀ, ਅਜੀਤ ਅਖਬਾਰ ਤੋਂ ਬਾਅਦ ਡੈਸ਼ ਜਲੰਧਰ ਸ਼ਹਿਰ ਬੇਟਾ। ਹਾਂ ਡੈਸ਼ ਡੈਸ਼ ਸ਼ਹਿਰ, ਨਹੀਂ ਨਹੀਂ ਬੇਟਾ ਜਲੰਧਰ ਸ਼ਹਿਰ, ਜਲੰਧਰ ਸ਼ਹਿਰ। ਓਕੇ ਮੈਮ। ਹਾਂ ਉਸ ਤੋਂ ਬਾਅਦ ਜਲੰਧਰ ਸ਼ਹਿਰ, ਹਾਂਜੀ ਸ਼੍ਰੀਮਾਨ ਜੀ, ਵਿਸ਼ਾ, ਫਿਰ ਉਸ ਵਿਸ਼ਾ। ਓਕੇ, ਫਿਰ ਵਿਸ਼ਾ ਲਿਖ ਕੇ, ਹਾਂ ਫਿਰ ਸ਼੍ਰੀਮਾਨ ਜੀ, ਫਿਰ ਉਸਕੇ ਬਾਅਦ ਲੈਟਰ ਸਟਾਰਟ ਕਰਦੇ ਹਾਂ। ਸੁਣ ਲਓ ਬੇਟਾ ਇੱਕ ਵਾਰੀ ਗੁੱਡ, ਠੀਕ ਹੈ, ਪਹਿਲਾਂ ਲੈਫਟ ਸਾਈਡ ਤੇ ਸੇਮ ਉਹੀ ਵਾਲਾ ਫਾਰਮੈਟ, ਪ੍ਰੀਖਿਆ ਭਵਨ ਕੋਮਾ ਡੈਸ਼ ਡੈਸ਼ ਕੇਂਦਰ ਡੈਸ਼ ਡੈਸ਼ ਸ਼ਹਿਰ ਮਿਤੀ, ਰਾਈਟ ਸਾਈਡ ਤੇ ਸੇਵਾ ਵਿਖੇ ਜਿਹਨੂੰ ਆਪਾਂ ਪੱਤਰ ਲਿਖਦੇ ਹਾਂ ਸੰਪਾਦਕ ਸਾਹਿਬ ਕੋਮਾ ਅਜੀਤ ਅਖਬਾਰ ਕੋਮਾ ਜਲੰਧਰ ਸ਼ਹਿਰ, ਫਿਰ ਵਿਸ਼ਾ, ਠੀਕ ਹੈ, ਪੱਤਰ ਆਪਾਂ ਕਿਹੜਾ ਕਰ ਰਹੇ ਹਾਂ ਮਹਿੰਗਾਈ ਦੀ ਸਮੱਸਿਆ ਬਾਰੇ, ਪੂਰਨ ਵਿਰਾਮ ਚਿੰਨ, ਸ਼੍ਰੀਮਾਨ ਜੀ, ਸਨਿਮਰ ਬੇਨਤੀ ਹੈ ਕਿ ਮੈਂ ਡੈਸ਼ ਡੈਸ਼ ਮੁਹੱਲੇ ਦਾ ਨਿਵਾਸੀ ਹਾਂ, ਮੈਂ ਤੁਹਾਨੂੰ ਮਹਿੰਗਾਈ ਦੀ ਸਮੱਸਿਆ ਪ੍ਰਤੀ ਆਪਣੇ ਵਿਚਾਰ ਪੇਸ਼ ਕਰਨਾ ਚਾਹੁੰਦਾ ਹਾਂ, ਇਹ ਸਮੱਸਿਆ ਦਿਨ ਪ੍ਰਤੀਦਿਨ ਵੱਧਦੀ ਹੀ ਜਾ ਰਹੀ ਹੈ। ਅੱਜ ਹਰ ਚੀਜ਼ ਦੀ ਕੀਮਤ, ਚਾਹੇ ਪੈਟਰੋਲ ਹੈ, ਡੀਜ਼ਲ ਹੈ, ਖਾਣ ਪੀਣ ਦੀਆਂ ਚੀਜ਼ਾਂ ਹੈ, ਅਨਾਜ ਹੈ, ਦਾਲ ਹੈ, ਸਬਜ਼ੀਆਂ ਹੈ, ਫਲ ਹੈ, ਦਵਾਈਆਂ ਹੈ, ਮੈਡੀਕਲ ਖਰਚੇ, ਹਰ ਚੀਜ਼ ਦੀ ਕੀਮਤ ਅਸਮਾਨ ਨੂੰ ਛੂ ਰਹੀ ਹੈ। ਇੱਕ ਆਮ ਇਨਸਾਨ ਵਿਚਾਰਾ ਮਿਹਨਤ ਕਰਨ ਦੇ ਬਾਵਜੂਦ ਆਪਣੀਆਂ ਜ਼ਰੂਰਤਾਂ ਨੂੰ ਪੂਰੀਆਂ ਨਹੀਂ ਕਰ ਸਕਦਾ, ਤੇ ਗਰੀਬ ਨੂੰ 2 ਵਕਤ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ। ਇਹਦਾ ਕਾਰਨ ਕੀ ਹੈ? ਕੁਝ ਲੋਕ ਜਿਹੜੇ ਕੀ ਹੈ ਭ੍ਰਿਸ਼ਟਾਚਾਰ ਹੋ ਚੁੱਕੇ ਹਨ, ਉਹ ਗੋਦਾਮਾਂ ਦੇ ਵਿੱਚ ਆਪਣੇ ਸਮਾਨ ਨੂੰ ਭਰ ਕੇ ਰੱਖ ਲੈਂਦੇ ਹਨ, ਜਿਸ ਕਰਕੇ ਉਹ ਸਮਾਨ ਦੀ ਚੀਜ਼ਾਂ ਕੀ ਹੈ ਕੀਮਤਾਂ ਅਸਮਾਨ ਨੂੰ ਛੂਰੀਆਂ ਜਾ ਰਹੀਆਂ ਹਨ। ਮੈਂ ਚਾਹੁੰਦਾ ਕਿ ਸਮੱਸਿਆ ਨੂੰ ਖਤਮ ਕਰਨ ਦੇ ਲਈ ਸਰਕਾਰ ਅੱਗੇ ਆਵੇ ਤੇ ਗਰੀਬ ਲੋਕਾਂ ਨੂੰ ਘੱਟ ਕੀਮਤ ਤੇ ਚੀਜ਼ਾਂ ਦਿੱਤੀਆਂ ਜਾਣ ਤੇ ਮਹਿੰਗਾਈ ਦੀ ਸਮੱਸਿਆ ਨੂੰ ਖਤਮ ਕੀਤਾ ਜਾਵੇ। ਧੰਨਵਾਦ। ਆਪ ਜੀ ਦਾ ਵਿਸ਼ਵਾਸ ਪਾਤਰ, ਡੈਸ਼ ਡੈਸ਼ ਨਾਮ ਤੇ ਪਤਾ। ਓਕੇ, ਇਹ ਤੁਸੀਂ ਲੈਟਰ ਤੇ ਐਸੇ ਆਪਣੀ ਫੇਅਰ ਨੋਟਬੁੱਕ ਤੇ ਕਰ ਲੈਣਾ। ਓਕੇ ਬੱਚਾ, ਬਾਏ ਬਾਏ ਬੱਚਾ।